ਘਰ ਦੇ ਚਾਰ ਜੀ ਹੁੰਦੇ ਆ, ਚਾਰ ਆਪੋ ਆਪਣੇ ਫੋਨ ਲੈ ਕੇ ਬੈਠੇ ਰਹਿੰਦੇ ਆ, ਰਿਲੇਸ਼ਨ ਸਵਾਹ ਰਹਿਣਾ। ਇੱਕ ਦਿਨ ਨੈੱਟ ਨਾ ਚੱਲਿਆ ਤੇ ਮੁੰਡੇ ਨੂੰ ਆਪਣੇ ਮਾਤਾ ਪਿਤਾ ਕੋਲੇ ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲ ਗਿਆ। ਹੁਣ ਉਹ ਜਵਾਨ ਹੋਇਆ 12 ਸਾਲਾਂ ਦਾ, ਉਦੋਂ ਤੋਂ ਨੈੱਟ ਚ ਵੜਿਆ, ਹੁਣ ਹੋਇਆ 18 ਸਾਲਾਂ ਦਾ, 5-6 ਸਾਲ ਤੋਂ ਗੇਮ ਖੇਡ ਲੈ, ਆਹ ਕਰ ਲੈ ਆਹ ਕਰ ਲੈ, ਫੇਸਬੁੱਕ ਚਲਾ ਲੈ, ਯੂਟਿਊਬ ਚਲਾ ਲੈ, ਇੰਸਟਾਗ੍ਰਾਮ ਚਲਾ ਲੈ, ਸਾਰਾ ਦਿਨ ਲੱਗਿਆ ਰਹਿੰਦਾ। ਉਹ ਅੱਜ ਨੈੱਟ ਨਹੀਂ ਚੱਲਿਆ, ਮਾਂ ਪਿਓ ਨਾਲ ਗੱਲਾਂ ਕਰਦਾ ਰਿਹਾ, ਉਹਨੂੰ ਉਹਦਾ ਦੋਸਤ ਪੁੱਛਦਾ ਕਿਵੇਂ ਰਿਹਾ, ਵੀ ਨੈੱਟ ਚੱਲਿਆ ਹੀ ਨਹੀਂ ਰਾਤ। ਕਹਿੰਦਾ ਰਾਤ ਇਹਨਾਂ ਨਾਲ ਗੱਲਬਾਤ ਕੀਤੀ ਘਰ ਆਉਣ ਨਾਲ, ਕਹਿੰਦਾ ਇਹ ਵੀ ਵਧੀਆ ਬੰਦੇ ਨੇ, ਕਹਿੰਦਾ ਮੈਂ ਤਾਂ ਐਵੇਂ ਸਮਝਦਾ ਸੀ, ਠੀਕ ਨੇ, ਕਹਿੰਦਾ ਵੀ ਬੰਦਾ ਚੰਗਾ ਬੁੜਾ ਮੇਰਾ, ਮੇਰੇ ਵਾਲਾ ਬਾਪੂ ਵੀ, ਕਹਿੰਦਾ ਬੰਦੇ ਇਹ ਵੀ ਮਾੜੇ ਨਹੀਂ, ਕਹਿੰਦਾ ਮੈਂ ਗੱਲਾਂ ਬਾਤਾਂ ਕਰਕੇ ਵੇਖਿਆ ਰਾਤ, ਇਹ ਵੀ ਬੰਦੇ ਠੀਕ ਨੇ। ਉਹ ਗੱਲ ਹੀ ਉਹਨੇ ਅੱਜ ਕੀਤੀ ਹੈ, ਟਾਈਮ ਹੀ ਨਹੀਂ ਲੱਗਦਾ, ਸਾਰਾ ਦਿਨ ਤਾਂ ਫੋਨਾਂ 'ਚ ਵੜੇ ਰਹਿੰਦੇ ਸੀ।